हाँ जी, सत श्री अकाल जी। हाँ जी, सत श्री अकाल जी। अंकल जी, ਤੁਹਾਡਾ ਨਾਂ ਕੀ ਹੈ? मेरा नाम ਸਾਹਿਬ ਸਿੰਘ ਥਿੰਦ ਹੈ ਜੀ। ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ ਪੰਜਾਬ ਦੀ ਧਰਤੀ ਤੇ ਹੋਇਆ। ਸਾਡਾ ਪਿੰਡ ਠੱਠਾ ਨਵਾਂ, ਜ਼ਿਲ੍ਹਾ ਕਪੂਰਥਲਾ, ਸਾਡੀ ਤਹਿਸੀਲ ਸੁਲਤਾਨਪੁਰ ਲੋਧੀ ਹੈ ਤੇ 1961 ਵਿੱਚ ਮੇਰਾ ਜਨਮ ਹੋਇਆ। ਤੇ ਤੁਸੀਂ ਕੈਨੇਡਾ ਆਉਣ ਦਾ ਡਿਸੀਜਨ ਕਦੋਂ ਤੇ ਕਿਸ ਤਰ੍ਹਾਂ ਬਣਾਇਆ? ਕੈਨੇਡਾ ਸਾਡੀ ਅਸੀਂ ਫੈਮਿਲੀ ਕਲਾਸ 'ਚ ਆਏ ਹਾਂ। ਸਾਡੀ ਵੱਡੇ ਸਿਸਟਰ ਇੱਥੇ ਸੀ, ਸਾਡੇ ਪਿਤਾ ਜੀ ਜਦ ਮਮ ਡੈਡ ਜਦੋਂ ਆਏ ਉਹਨਾਂ ਦੇ ਨਾਲ ਅਸੀਂ ਵੀ ਜਿਹੜੇ ਅੰਡਰ ਏਜ ਸੀ, ਜਿਹੜੇ ਅਡਲਟ ਨਹੀਂ ਸੀਗੇ, ਉਹ ਸਾਰੇ ਬੱਚੇ ਆ ਜਾਂਦੇ ਸੀ। ਸੋ ਅਸੀਂ ਉਸ ਕੈਟੇਗਰੀ 'ਚ ਇੱਥੇ ਕੈਨੇਡਾ 1983 ਵਿੱਚ ਇੱਥੇ ਆਏ। ਤੇ ਸੋ ਜਦੋਂ ਤੁਸੀਂ ਕੈਨੇਡਾ ਪਹਿਲੀ ਵਾਰੀ ਆਏ, ਜਦੋਂ ਤੁਸੀਂ ਵੈਂਕੂਵਰ ਲੈਂਡ ਹੋਏ, ਰਾਈਟ? ਤੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਜਿਹੜੇ ਤੁਹਾਡੇ ਕੁਝ ਪਹਿਲਾਂ ਪਲ ਸੀਗੇ ਕੈਨੇਡਾ ਦੇ ਵਿੱਚ, ਜਦੋਂ ਤੁਸੀਂ ਲੈਂਡ ਹੋਏ, ਪਲੇਨ ਤੋਂ ਬਾਹਰ ਨਿਕਲੇ, ਉਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸਿਓ। ਉਹ ਪਹਿਲਾਂ ਕਿਉਂਕਿ ਮੈਂ ਇੱਕ ਬੜੇ ਸਧਾਰਨ ਪਰਿਵਾਰ ਨਾਲ ਮੇਰਾ ਸੰਬੰਧ ਹੈ, ਔਰ ਜਦੋਂ ਆਏ ਖੁਸ਼ੀ ਵੀ ਸੀ, ਪਰ ਇੱਥੇ ਆ ਕੇ ਜਿਹੜੇ ਤਲਖ ਤਜਰਬੇ ਜਾਂ ਇੱਥੋਂ ਦੀ ਲੈਂਗੁਏਜ ਪ੍ਰੋਬਲਮ ਸੀ ਪਹਿਲਾਂ ਹਾਂਜੀ। ਸੋ ਨਵੀਂ ਧਰਤੀ, ਉੱਥੋਂ ਸਾਰੇ ਦੋਸਤ ਮਿੱਤਰ ਰਿਸ਼ਤੇਦਾਰ ਛੱਡ ਕੇ ਆਏ ਸੀ, ਪਰ ਇੱਥੇ ਫਿਰ ਆ ਕੇ ਦਾਇਰਾ ਬਣਾਇਆ ਹੌਲੀ ਹੌਲੀ। ਹਾਂਜੀ, ਕੰਮ 'ਤੇ ਲੱਗੇ। ਕੰਮ ਤੋਂ ਬਾਅਦ ਦੋਸਤ ਮਿੱਤਰ, ਫਿਰ ਅਸੀਂ ਕਲਾ ਨਾਲ ਜੁੜ ਗਏ, ਭੰਗੜਾ ਤੇ ਟੀਮ ਸੀ। ਹਾਂਜੀ, ਉਸ ਤੋਂ ਬਾਅਦ ਭੰਗੜੇ ਤੋਂ ਬਾਅਦ ਅਸੀਂ ਕੋਈ ਕੋਸ਼ਿਸ਼ ਕੀਤੀ ਵੀ ਹੋਰ ਵੀ ਜਿਹੜੇ ਇੱਥੇ ਦੇ ਲੇਖਕ ਰਾਈਟਰਸ ਆ ਉਹਨਾਂ ਦੀਆਂ ਮੀਟਿੰਗਾਂ 'ਚ ਜਾਣਾ ਸ਼ੁਰੂ ਕੀਤਾ। ਹਾਂਜੀ, ਕੁਛ ਉਹਨਾਂ ਜਥੇਬੰਦੀਆਂ ਜਿਹੜੀਆਂ ਲੋਕਾਂ ਨੂੰ ਸਮਰਪਿਤ ਸੀ ਉਹਨਾਂ 'ਚ ਜਾਣ ਦਾ ਵੀ ਮੌਕਾ ਮਿਲਿਆ। ਕੋਸ਼ਿਸ਼ ਸਾਡੀ ਇਹ ਸੀ ਕਿ ਇਸ ਧਰਤੀ 'ਤੇ ਆਏ ਹਾਂ ਕਿਉਂਕਿ ਵੈਨਕੂਵਰ ਦੀ ਇੱਕ ਧਰਤੀ, ਜਿਸ ਤਰ੍ਹਾਂ ਪੰਜਾਬ ਦੀ ਆਪਾਂ ਪਵਿੱਤਰ ਧਰਤੀ ਮੰਨਦੇ ਹਾਂ, ਇਹ ਵੀ ਗਦਰੀਆਂ ਦੀ ਇੱਥੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਆ। ਔਰ ਮੈਂ ਇਸ ਧਰਤੀ ਨੂੰ ਵੀ ਸਲਾਮ ਕਰਦਾ ਕਿਉਂਕਿ ਇੱਥੇ ਭਾਈ ਮੇਵਾ ਸਿੰਘ ਲੋਪੋ ਕੇ, ਭਾਈ ਬਲਵੰਤ ਸਿੰਘ ਜੀ ਗੁਰਦਪੁਰ ਤੇ ਸਿੰਘ ਸਾਹਿਬ, ਭਾਈ ਭਾਗ ਸਿੰਘ ਜੀ, ਉਹਨਾਂ ਨੇ ਸਾਡੀ ਕੌਮ ਲਈ ਬਹੁਤ ਵੱਡਾ ਉਹਨਾਂ ਨੇ ਬਲੀਦਾਨ ਵੀ ਦਿੱਤੇ ਸਾਡੇ ਲਈ, ਬਹੁਤ ਵੱਡਾ ਕੰਮ ਸੀ। ਸੋ ਇੱਥੇ ਗਿਆਨੀ ਕੇਸਰ ਸਿੰਘ ਨਾਵਲਿਸਟ, ਜਿਨ੍ਹਾਂ ਦਾ ਦੇਸ਼ ਦੀ ਆਜ਼ਾਦੀ ਬਾਰੇ ਬਹੁਤ ਕੁਝ ਲਿਖਿਆ, ਉਹਨਾਂ ਨੇ ਸਾਨੂੰ ਕਿਹਾ ਕਿ ਪੁੱਤਰ ਇਸ ਇਸ਼ੂ 'ਤੇ ਕੰਮ ਹੋਣ ਵਾਲਾ ਵਾ ਸਾਡੀ ਹਿਸਟਰੀ 'ਤੇ। ਤਕਰੀਬਨ ਕਈ ਦਹਾਕੇ ਹੋ ਗਿਆ ਸੀ ਕਿ ਇਹ ਕਿਸੇ ਵੀ ਹੋਰ ਸੰਸਥਾ ਨੇ ਕੰਮ ਨਹੀਂ ਇੱਥੇ ਕੀਤਾ। ਸਾਨੂੰ ਉਹਨਾਂ ਦੀ ਪ੍ਰੇਰਨਾ ਨਾਲ ਅਸੀਂ ਪਹਿਲਾਂ ਤਾਂ ਆਪ ਪੜ੍ਹਿਆ ਕਿਉਂਕਿ ਸਾਨੂੰ ਸਾਦਾ ਇਨਫੋਰਮੇਸ਼ਨ ਸੀ, ਜ਼ਿਆਦਾ ਡਿਟੇਲ ਨਹੀਂ ਸੀ। ਸੋ ਇੱਕ ਗਰੁੱਪ ਅਸੀਂ ਪ੍ਰੋਫੈਸਰ ਮੋਹਨ ਸਿੰਘ ਮੈਮੋਰੀਅਲ ਫਾਊਂਡੇਸ਼ਨ ਦਾ, ਜੋ ਕਿ ਅੱਜ ਤੋਂ 28 ਸਾਲ ਪਹਿਲਾਂ ਬਣਿਆ, ਉਹਦੇ ਵਿੱਚ ਅਸੀਂ ਸਾਡੇ ਨਾਲ ਕਾਫੀ ਨੌਜਵਾਨ ਜਿਹੜੀ ਉਹਦੇ ਅੰਬਰੇਲਾ ਥੱਲੇ ਇਕੱਠੇ ਹੋ ਗਏ। ਪਰ ਗਿਆਨੀ ਜੀ ਨੇ ਕਿਹਾ ਕਿ ਤੁਸੀਂ ਇਹ ਗਦਰ ਮੂਵਮੈਂਟ ਦਾ ਇੱਥੇ ਬੜਾ ਯੋਗਦਾਨ ਆ, ਕਿਉਂਕਿ ਸਾਨੂੰ ਪਹਿਲਾਂ ਬਰਾਬਰੀ ਦੇ ਹੱਕ ਨਹੀਂ ਸੀ, ਵੋਟ ਦਾ ਹੱਕ ਨਹੀਂ ਸੀ, ਇਮੀਗ੍ਰੇਸ਼ਨ ਦੇ ਹੱਕ ਨਹੀਂ ਸੀ। ਸੋ ਭਾਈ ਭਾਗ ਸਿੰਘ, ਹਸਨ ਰਹੀਮ ਹੋਣੀ, ਉਹਨਾਂ ਨੇ ਸਾਰਿਆਂ ਨੇ ਉਹ ਲੜਾਈ ਦਿੱਤੀ ਔਰ ਉਸ ਲੜਾਈ ਸਦਕਾ ਹੀ ਅੱਜ ਜਿਹੜੀ ਕੌਮ ਆ, ਜਿਹੜੀ ਸਾਰੇ ਅਸੀਂ ਸਾਊਥ ਏਸ਼ੀਅਨ ਭਾਈਚਾਰਾ, ਉਹ ਇਕੱਲੀ ਕਿਸੇ ਖਾਸ ਕੌਮ ਲਈ ਨਹੀਂ ਸੀ। ਉਹਨਾਂ ਨੇ ਸਾਰੇ ਸਮੁੱਚੇ ਜਿਹੜੇ ਉੱਥੋਂ ਘੱਟ ਗਿਣਤੀਆਂ ਦੇ ਲੋਕ ਸੀਗੇ, ਇੱਥੇ ਅਸੀਂ ਘੱਟ ਗਿਣਤੀ 'ਚ ਸੀ ਕਿਉਂਕਿ ਜਿਹੜੀ ਉਦੋਂ ਇੱਥੇ ਗੋਰਾ ਵਸੋਂ ਸੀ, ਜਿਹੜੀ ਇਸਟੈਬਲਿਸ਼ਮੈਂਟ ਸੀ, ਸਰਕਾਰ ਸੀ, ਉਹ ਚਾਹੁੰਦੀ ਨਹੀਂ ਸੀ ਕਿ ਇੱਥੇ ਹੋਰ ਨਸਲਾਂ ਦੇ ਲੋਕ ਜਿਹੜੇ ਆ ਉਹ ਆਉਣ। ਸੋ ਤਰ੍ਹਾਂ ਦੇ ਕਾਨੂੰਨ ਬਣਾਏ ਗਏ, ਚੀਨੀਆਂ ਲਈ ਅਲੱਗ, ਜਾਪਾਨੀਆਂ ਲਈ ਅਲੱਗ, ਇਸੇ ਤਰ੍ਹਾਂ ਜਿਹੜੇ ਉੱਥੋਂ ਹਿੰਦੁਸਤਾਨੀ ਆਉਂਦੇ ਸੀ, ਕਿਉਂਕਿ ਉਦੋਂ ਪਾਕਿਸਤਾਨੀ ਸੀ ਬਣਿਆ, ਬੰਗਲਾਦੇਸ਼, ਸਾਰੇ ਉਹ ਸਾਊਥ ਏਸ਼ੀਅਨ ਭਾਈਚਾਰੇ ਲਈ ਕਾਨੂੰਨ ਬਣਿਆ ਸੀ ਵੀ ਕੰਟੀਨਿਊਸ ਜਰਨੀ ਦਾ। ਔਰ ਉਸ ਜਰਨੀ 'ਚ ਇਹ ਸੀ ਕਿ ਤਾਂ ਜੋ ਇੱਥੇ ਇਹ ਲੋਕ ਨਾ ਆਉਣ, ਤਾਂ ਜਿਹੜਾ ਵਸੋਂ ਦਾ ਜਿਹੜੀ ਆ ਬੈਲੈਂਸ, ਉਹ ਇਹਨਾਂ ਦੇ ਹਿਸਾਬ ਨਾਲ ਖਰਾਬ ਨਾ ਹੋਵੇ। ਸੋ ਸਾਡੀ ਕੋਸ਼ਿਸ਼ ਉਹਨਾਂ ਬਜ਼ੁਰਗਾਂ ਨੂੰ ਇੱਕ ਸ਼ਰਧਾਂਜਲੀ ਭੇਟ ਕਰਨ ਦੀ ਸੀ। ਉਸ ਤੋਂ ਬਾਅਦ ਬਾਬਾ ਭਗਤ ਸਿੰਘ ਬਿਲਗਾ ਹੁਣੀ ਆਏ, ਉਹਨਾਂ ਦਾ ਆਪ ਗਦਰ ਮੂਵਮੈਂਟ 'ਚ ਬਹੁਤ ਵੱਡਾ ਯੋਗਦਾਨ ਸੀ। ਸੋ ਇਹਨਾਂ ਬਜ਼ੁਰਗਾਂ ਦੀ ਪ੍ਰੇਰਨਾ ਨਾਲ ਅਸੀਂ ਜਿਹੜੀ ਗਦਰੀ ਬਾਬਿਆਂ ਦਾ ਮੇਲਾ ਵਾ, ਉਹ ਅਸੀਂ ਪਹਿਲਾਂ ਤਾਂ ਹਾਲ 'ਚ ਸ਼ੁਰੂ ਕੀਤਾ। ਉਸ ਤੋਂ ਬਾਅਦ 22 ਮੇਲੇ ਹੁਣ ਤੱਕ ਬੇਰ ਗਰੀਕ ਪਾਰਕ ਵਿੱਚ, ਸਰੀ ਦੇ ਜਿਹੜਾ ਬੜਾ ਮਸ਼ਹੂਰ ਪਾਰਕ ਆ, ਔਰ ਉਹਦੇ ਵਿੱਚ ਲੱਗ ਚੁੱਕੇ ਆ। ਔਰ ਸਾਨੂੰ ਤਕਰੀਬਨ 28 ਸਾਲ ਹੋ ਗਏ ਆ ਗਦਰ ਮੂਵਮੈਂਟ ਨੂੰ ਸਮਰਪਿਤ ਸਾਡੀ ਸੰਸਥਾ ਨੂੰ। ਸਾਡੀ ਕੋਸ਼ਿਸ਼ ਇਹ ਕਿ ਜਿਹੜਾ ਗਦਰੀਆਂ 'ਤੇ ਉਦੋਂ ਬੇਇਨਸਾਫੀ ਹੋਈ
क्योंकि वोट का हक भी भाई नगिंदर सिंह गिल उन्होंने सानू दवाया, बड़ा उन्होंने जूझते रहे। और इमीग्रेशन लिए भाई भाग सिंह उन्होंने बराबरी के हक पर साढ़े जोड़े उन्होंने बजुर्गों ने जोड़े साढ़े लिए लड़ाई दी। सो साडा मेला उन्होंने बजुर्गों को समर्पित सी। और उस वेले उन्होंने जोड़ा बेइंसाफी जी सब तो वड्डी जी कंटीन्यू जर्नी का कानून बनाया सी, उहदे लई उन्होंने जी जदोजहद की। और वो कंटीन्यू जर्नी ये सी कि हिंदुस्तान तो कोई भी जोड़ा शिप आ वो उन्होंने इस हिसाब से बनाया सी कि राह रुकना नहीं चाहिए। और उदों कोई इहो जिहा शिप नहीं सी। सो बजुर्गों ने राह चों शिप वो लीज कर लिया। और बाबा गुरदेव सिंह उन्होंने उतों लैके 376 मुसाफिर नाल इत्थे आए। सो साडी कोशिश सी भी वो जी उस समय उस कांड ना उस समय जी बेइंसाफी हुई उसके खिलाफ असीं लड़ाई लड़ीए। सो असीं पहलां लोकां नूं एजुकेट किया, उस तो बाद असीं पटीशन जी सन 2000 के करीब उन्होंने बकायदा तौर पर बड़े सिस्टमैटिक तरीके पार्लीमेंट च बहुत सारिया पटीशनां जिहड़ियां पार्लीमेंट में भेजियां। और वो लड़ाई जिहड़ी सी उहदे विच लोकां दा इन्ना सहयोग रहा, भावें कुछ जिहड़ियां धार्मिक संस्थावां एक धर्म दियां नहीं बहुते सारे जिहड़े इत्थे लोग रहिंदे आ, और उन्होंने पैसे लैण की कोशिश की गई। और उस लड़ाई का सगों जिन्हां संस्थावां का हक बनता है साडा सहयोग करन दी, और उन्होंने वो पैसे लैके जिहड़ी वो कौम नाल जिहड़ी मैं समझदा कि बहुत बड़ा धरोह किया। और पैसे लैके उस फाइल नूं बंद करने की कोशिश की। वो कौन से गोरे से या अपने से अपने कमेटी के लोग। और वो लोगों ने क्योंकि इस ते मिस्टर हारपर आए, हारपर जदों आए पहला उन्होंने इस मसले नूं रैकोगनाइज किया, मेरे ख्याल सन 2006 फिर 9 आए। इत्थे माफ़ी मंगण की जिहड़ी वो सारी साजिश सी उस धिर नाल, खास करके जिहड़ी खालसा दीवान सोसाइटी है वो रल के हो रहा सी कि इनू इत्थे बंद कर दो कि जिहड़ी माफ़ी इत्थे ये माफ़ी आप गल कर रहे हैं कौमा घाटा गल कर रहे। और क्योंकि साडी संस्था बकायदा तौर पर पटीशन पर भी लिखा सी माफ़ी जी पार्लीमेंट होनी चाहिए, क्योंकि उत्थे जिहड़ी इज्जतदार तरीके नाल ऑफिशियल जिहड़ी जिहड़ा उस कांड की जिहड़ी जिथे कानून बने कानून 1908 तो लैके उदों शुरू हो गया सी भी बस उन्होंने रोकना किवें। सो असी साडी ये सीगा कि वो जिहड़ी माफ़ी वो पार्लीमेंट में ही हो। पर इन्हां तरह ने होर भी सोसाइटियां सी जिन्हें लिख के देता कि पार्लीमेंट जिहड़ी माफ़ी आ उहदी लोड़ नहीं। इत्थे जिहड़ी सरी वाली आ जिहड़ी माफ़ी बार बार स्टैंड बदले, पहला ये कहते रहे भी माफ़ी की लोड़ नहीं, फिर कहते नहीं सरी वाली माफ़ी ठीक है। हाँ जी, फिर जो मिस्टर ट्रूडो ने जो लोगों रौला पाया फिर आपे उन्होंने संस्थावां ने मता पास किया पार्लीमेंट माफ़ी होनी चाहिए है। फिर जो ट्रूडो ने इत्थे आके मेले च अनाउंस किया, मिस्टर ट्रूडो साडे मानयोग प्रधानमंत्री ने कि 2014 वाले मेले कि जे मेरी सरकार बनी तो 90 दिन माफ़ी मांगूंगा। और 2015 फिर आए, उस दिन उन्होंने इलैक्शन की शुरुआत से। और उन्होंने जी पहला मेरे ख्याल रैली जी उन्होंने इलैक्शन रैली सी मेले तो उन्होंने शुरुआत किया। और उन्होंने उत्थे फिर कहा कि मैं अपने वचन को दोहराना कि मेरी मैनू ताकत दो, मेरी सरकार बनाओ, मैं 90 दिन माफ़ी मांगूंगा। सो उन्होंने माफ़ी मंगी। और जिहड़ियां तरह गद्दारी की, जिन्होंने धरोह किया, जिन्होंने पैसे लैके इस फाइल में बंद करने की कोशिश की। और फिर वो भी सारे पॉलिटिशियन ही नहीं धार्मिक अदारियां की गल करना। और उन्होंने फिर इस टाइम चौथी वारी बदलिया भी नहीं पार्लीमेंट उतों वाली जी माफ़ी है जी पार्लीमेंट वो वाजिब। मैं आने वाली पीढ़ियों को कहूँगा कि इहो लोग आते हैं, भावें तुसीं इकल्ले हो, भावें पिछे तुहाडे नाल है जां साडे नाल तो बहुत लोग सी, सारा भाईचारा समुचा भाईचारा 100% ये चाहुंदा सी कि ये माफ़ी जी पार्लीमेंट होनी चाहिए है। सो मैं उन्होंने लोगों को सलाम करना, उन्होंने लोगों की बदौलत साडा तो छोटा रोल सी, वड्डा रोल लोगों का जां मीडिया का सी, उन्होंने बड़ा सहयोग दिता सानूं। और तुसीं लड़ाई कदे भी विच विचाले नहीं करनी चाहिए। सरकारां आउंदियां जांदियां रहिंदियां, लोग आउंदे जांदे रहिंदे आ, संस्थावां जिहड़ियां काम करदियां लोग उन्हां दे नाल ईमानदारी ना करो लोग उन्हां नाल जुड़ जांदे आ। और कदे भी साडी संस्था ने कदे डरे नहीं किसी तो, कदे बड़े
मैं समझदा मैनूं इस गल दा माण आ कि विके नहीं, क्योंकि जो लंबी लड़ाई हुंदी है कि भी थक जाइदा। मैं साडी टीम जिहड़ी साडे नौजवान आ सारे, मैं उन्हां नूं सलाम करदा, इत्थे दे लोकां नूं भी, ਉਹ भी ਸਾਡੇ ਤੋਂ ਔਖੇ नहीं, क्योंकि बार-बार माफ़ी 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 कई बारी लोग तुहाडा छड्ड दिंदे आ। और मैं लोगों का धन्यवाद करदा कि जिन्होंने ये सारा साढ़े सगों पिठ ते खड़े भी पिछे नहीं हटना। और अखीर ते 16 में 2016 प्रधानमंत्री ने जी माफ़ी है बकायदा तौर पर उस हुकूमत में माफ़ी मंगी। और उस माफ़ी में सिर्फ साड़ी संस्था जी भगत समूह सिंह मैमोरियल फाउंडेशन कैनेडा वह उन्होंने खास मैंशन किया, क्योंकि कम भी साडा सी ठीक है। उस समय सरकारां जिहड़ियां वो बकायदा तौर पर कम्यूनिटी च फुट पाने लिए जी हारपर गौरमेंट है उन्हें कुछ धड़े खड़े कर दिते सी कि तुसीं भी रौला पाओ, वो भी माफ़ी दे। जे किसी ने कुछ फिल्म बनानी वो भी माफ़ी की गल कर लग पिया, किसी ने मतलब पुछो ना, मतलब अड अड नावां ते कोशिश ये की कि मेरी कौम पाड़ गई, पर नहीं, कौम एक थां सी जिथे हज़ारां की गिणती च लोग हथ खड़े करके मेले च माफ़ी की मंग करते रहे, मते पास होंदे रहे और बकायदा तौर पर लोगों ने साइन भी किए। इस तो बिना BC विधान सभा असीं बेनती की सी, उन्होंने BC विधान सभा भी पॉलिसी हुई साढ़े कहण पे। पंजाब विधान सभा मता पास कराने मेरे हिंदुस्तान 6-7 गेड़े लगे और अखीर ते उत्थों की जी सारिया पोलिटिकल पार्टियां उन्होंने मता पास किया 2015 मार्च 25 2015 में पंजाब विधान सभा की कार्रवाई उन्होंने कहा कि माफ़ी पार्लीमेंट होनी चाहिए है और दिल्ली में भी पार्लीमेंट जी हिंदुस्तानी पार्लीमेंट उन्होंने मता पास करना चाहिए। सो वो सारिया पोलिटिकल पार्टियां साढ़े महादेश भगत बाबा हीरा सो भट्टर दी बीबी रजिंदर कौर भट्टर, सुखबीर सिंह बादल उन्होंने और BJP के मतलब मित्र उन्होंने मता रखा गया। सो सारिया ने इस लड़ाई जो हिस्सा पाया। और ਜਦੋਂ ਸਾਡੇ ਹਾਰਪੁਰ ਇੱਥੇ ਮਾफ़ी ਮੰਗ ਗਏ ਅਸੀਂ ਰਿਜੈਕਟ ਕਰਤੀ ਸੀ ਸਟੇਜ ਤੋਂ, ਉਦੋਂ ਮੈਂ ਉੱਠ ਕੇ ਕਹਿ ਦਿੱਤਾ ਸੀ ਕਿ ਸਾਨੂੰ ਇਹ ਮਾਫ਼ੀ ਮਨਜ਼ੂਰ ਨਹੀਂ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਦਰਬਾਰ ਸਾਹਿਬ ਗਏ 2009 'ਚ, ਆਈ ਥਿੰਕ 2010 'ਚ, ਔਰ ਉੱਥੇ ਅਸੀਂ ਜਲਿਆਂਵਾਲੇ ਬਾਗ 'ਚ ਦਫਾ 44 ਲੱਗੀ ਸੀ, ਉਹਨੂੰ ਤੋੜ ਕੇ ਅਸੀਂ ਉੱਥੇ ਇਹਨਾਂ ਦੇ ਖਿਲਾਫ ਮੁਜ਼ਾਹਰਾ ਕੀਤਾ, ਮੋਮਬੱਤੀਆਂ ਜਿਹੜੀਆਂ ਉਹਨਾਂ ਦੇਸ਼ ਭਗਤਾਂ ਨੂੰ ਯਾਦ ਕੀਤਾ ਅਤੇ ਫਿਰ ਮੰਗ ਕੀਤੀ ਕਿ ਜਿਹੜੀ ਇਹ जी माफ़ी पार्लीमेंट मंगी जाए। और उस तो बिना जो कामाघाटा मारू का 100वां दिन से बाज घाट का उन्होंने प्रधानमंत्री हारपुर के जोड़ा कैलगरी हल्के जितों इलैक्शन लड़ते हैं इन्होंने दफ्तर मूहरे जाके मैं खुद उत्थों के भाईचारे कैलगरी वाले भाईचारे नाल लैके मैं उन्होंने उत्थे असीं मोमबत्तियां जगाइयां, फिर दोबारा मंग की कि इत्थों जो इलैक्ट किया आदमी है इन्हें ये सानू क्योंकि चाइनीज़ भाईचारे तो पार्लीमेंट माफ़ी मंगी, जापानिया तो फर्स्ट नेशन चो साढ़े वारी एक पार्क की माफ़ियां जिहड़ियां बाकी भी पार्क मंगिया हुई, क्योंकि कानून जिथे बनते उत्थे ही दुरुस्ती हो सकती है। सो साडी जिहड़ी मंग सी मैं मिस्टर ट्रूडो का उन्होंने पार्टी का ते अपोजिशन NDP का भी सारे ने बहुत सहयोग दिता। और मैं मिस्टर जैक लेटन, थॉमस मलकेयर, मिस्टर ट्रूडो, मैं सारे इन्हों का जिहड़ियां पोलिटिकल पार्टियां एकजुट होकर इन्होंने साडी कम्यूनिटी नाल खड़े आ। और मैं इन्हों का बहुत बहुत धन्यवाद करदा कि इन्होंने उस जोड़ा साडी संस्था में चलाया माफ़ी का मिशन से उन्होंने सहयोग दिता। बाकी गदरी देश भगतां की बहुत इत्थे वड्डी लड़ाई है, उन्होंने दोहरी लड़ाई लड़नी पई इत्थों की भी, फिर उन्होंने लग्या कि इत्थे गुलामां वाला उन्होंने जोड़ा व्यवहार हो रहा वो इस करके हो रहा जोड़ा ना बराबरी का, क्योंकि गुलाम है। फिर उन्होंने उत्थे गुलामी दी जिहड़ियां जंजीरां तोड़न लई गदर पार्टी 1913 बनाई। और इत्थों इत्थे भी लड़ाई जिदा मैं दस्सिया भी भाई भाग सिंह का परिवार से उन्होंने वकील करके इत्थे परिवार मंगाए, इत्थे भी होर कई तरह का नस्लवाद से जिसका उन्होंने बहुत विरोध किया। और अज भी कई फॉर्मां पोलिटिकल पार्टियां भी जिहड़ा कई पार्टियां अजे भी आपका पुराना बसता जिहड़ा नस्लवाद का झक्की करते हैं, क्योंकि उन्होंने लड़ाई जी सी उन्होंने इत्थे भी लड़ाई दी देश की आज़ादी की। इत्थों जाके बहुत सारे साढ़े वैनकूवर के सूरमे शहीद हो जिदा भाई भाग सिंह होई उन्होंने लाहौर फांसी हुई। सो उन्होंने उत्थे देश की आज़ादी लई जिहड़े कनेडा के गदरी नॉर्थ अमेरिका के गदरी सी उन्हों का बहुत बड़ा योगदान सी। सो साडी संस्था उस योगदान नूं असीं सलाम करते हैं, सजदा करते हैं।
ਔਰ ਸਾਡੀ ਕੋਸ਼ਿਸ਼ ਰਹੇਗੀ ਕਿ ਜਿਹੜੀ ਬੇਇਨਸਾਫੀ ਸਾਡੇ ਇਤਿਹਾਸ ਨਾਲ, ਸਾਡੀ ਅਣਖ ਨਾਲ ਜਾਂ ਸਾਡੇ ਸਵੈਮਾਨ ਨਾਲ ਕਿਸੇ ਸੰਸਥਾ ਵੱਲੋਂ ਹੋਈ ਹੈ, ਉਹਦੇ ਖਿਲਾਫ ਅਸੀਂ ਲੜਾਈ ਲੜਾਂਗੇ। ਮਾਫੀ ਤੋਂ ਬਿਨਾਂ ਪਿਛਲੇ ਸਾਲ ਹੀ ਮੈਂ, ਕਿਉਂਕਿ 1914 ਵਿੱਚ ਜਦੋਂ ਇੱਥੋਂ ਛਿਪ ਗਿਆ, ਹਫ਼ਤੇ ਬਾਅਦ ਹੀ ਆਈ ਥਿੰਕ 6 ਨਵੰਬਰ ਨੂੰ 1914 ਨੂੰ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਸਰਬਰਾਹ ਵੱਲੋਂ। ਹੁਕਮ ਜਾਰੀ ਕਿ ਫਰਮਾਨ ਜਾਰੀ ਹੋਇਆ ਸੀ, ਜਿਹੜਾ ਰੂੜ ਸਿੰਘ ਸੀ ਉੱਥੋਂ ਦਾ ਅਕਾਲ ਤਖ਼ਤ ਸਾਹਿਬ ਤੇ ਬੈਠਾ, ਕਿ ਜਿਹੜੇ ਇਹ ਲੋਕ ਆ ਇਹ ਨਾ ਸਿੱਖਿਆ ਨਾ ਸ਼ਹੀਦ ਆ। ਸੋ ਉਹਦੇ ਲਈ ਮੈਂ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਇੱਕ ਲਿਖਤੀ ਬੇਨਤੀ ਕੀਤੀ ਸੀ ਕਿ ਤੁਸੀਂ ਇਹ ਜਿਹੜਾ ਇੱਥੇ ਵਿਚਾਰ ਕਰੋ। ਸੋ ਪਿਛਲੇ ਸਾਲ 4 ਅਪ੍ਰੈਲ ਨੂੰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਤੇ ਉਹਨਾਂ ਸਮੇਤ ਸਮੁੱਚੇ ਜਿਹੜੇ ਪੰਜ ਸਿੰਘ ਸਾਹਿਬਾਨ ਉਹਨਾਂ ਨੇ ਬਕਾਇਦਾ ਉਹ ਪੁਰਾਣੀ ਗੱਲ ਨੂੰ ਰੱਦ ਕਰਕੇ ਨਵਾਂ ਜਿਹੜਾ ਉਹ ਜਿਹੜਾ ਜਾਰੀ ਕਰਤਾ ਹੁਕਮਨਾਮਾ ਕਿ ਜਿਹੜਾ ਉਹ ਸਾਡੇ ਸ਼ਹੀਦ ਆ ਤੇ ਅਸੀਂ ਉਹਨਾਂ ਨੂੰ ਸਾਡੇ ਜਿਹੜੇ ਸਿੱਖ ਆ। ਸੋ ਮੈਂ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਸਮੇਤ ਸਾਰੇ ਜਿਹੜੇ ਸਿੰਘ ਸਾਹਿਬਾਨ ਆ ਸਾਰੇ ਤਖਤਾਂ ਦੇ, ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਡੀ ਅਸੀਂ ਛੋਟੀ ਸੰਸਥਾ ਦੀ ਜਿਹੜੀ ਉਹ ਜਿਹੜੀ ਸਾਡੀ ਬੇਨਤੀ ਸੀ ਉਹਨੂੰ ਕਬੂਲ ਕੀਤਾ। ਔਰ ਮੈਂ ਇਹ ਕਹਾਂਗਾ ਕਿ ਸਾਡੀ ਹੋਰ ਵੀ ਜਿਹੜੀ ਲੜਾਈ ਆ, ਕਿਉਂਕਿ ਕਾਲੇ ਪਾਣੀ ਜਿਹੜੀ ਪਿਛਲੇ ਸਾਲ ਮੈਨੂੰ ਜਾਣ ਦਾ ਮੌਕਾ ਮਿਲਿਆ, ਜਿੱਥੇ ਜੇਲ੍ਹ ਆ, ਜਿੱਥੇ ਸਾਡੇ ਸੈਂਕੜਿਆਂ ਦੀ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਜਿਹੜੇ ਸਾਡੇ ਦੇਸ਼ ਭਗਤ ਸਾਰੇ ਹਿੰਦੁਸਤਾਨ ਤੋਂ ਕੈਦ ਸੀਗੇ, ਔਰ ਉਹਨਾਂ ਬਾਰੇ ਮੈਂ ਇੱਕ ਸਭ ਤੋਂ ਵੱਡੀ ਉੱਥੇ ਜਾ ਕੇ ਵੇਖਿਆ ਕਿ ਜਿਹੜੇ ਜਿੱਦਾਂ ਉੱਥੋਂ ਦੀ ਕੈਪੀਟਲ ਆ ਪੋਰਟ ਬਲੇਅਰ, ਉਹ ਬਲੇਅਰ ਉੱਥੋਂ ਦੇ ਕਮਿਸ਼ਨਰ ਸੀਗੇ, ਹੋਰ ਵੀ ਜਿਹੜੇ ਉੱਥੋਂ ਬ੍ਰਿਟਿਸ਼ ਹਕੂਮਤ ਦੇ ਅਧਿਕਾਰੀ ਜਿਹੜੇ ਸਾਡੇ ਦੇਸ਼ ਭਗਤਾਂ ਦੇ ਜ਼ੁਲਮ ਕਰਦੇ ਰਹੇ, ਅੱਜ ਵੀ ਉਹਨਾਂ ਦੇ ਜਿਹੜੇ ਉੱਥੇ ਟਾਪੂ ਆ, ਆਈਲੈਂਡਸ ਆ, ਉਹਨਾਂ ਦੇ ਕਿਉਂਕਿ 572 ਟੋਟਲ ਆਈਲੈਂਡ ਆ, ਨੀਲ ਆਈਲੈਂਡ, ਹੈਵਲੋਕ ਆਈਲੈਂਡ, ਪੋਰਟ ਬਲੇਅਰ, ਕਾਰ ਆਈਲੈਂਡ, ਇੰਟਰੂ ਆਈਲੈਂਡ, ਉਹ ਸਾਰੇ ਉਹਨਾਂ ਨੇ ਬ੍ਰਿਟਿਸ਼ ਅਧਿਕਾਰੀਆਂ ਦੇ, ਰੌਸ ਆਈਲੈਂਡ ਉਹਨਾਂ ਦੇ ਨਾਂ ਤੇ ਰੱਖੇ ਆ। ਸੋ ਅਸੀਂ ਮੋਦੀ ਗੌਰਮੈਂਟ ਨੂੰ ਲਿਖ ਕੇ ਦਿੱਤਾ, ਰਾਸ਼ਟਰਪਤੀ ਨੂੰ, ਉੱਥੋਂ ਦੇ ਗਵਰਨਰ ਨੂੰ ਮੈਂ ਖੁਦ ਮਿਲ ਕੇ ਆਇਆ, ਜਿਹੜੇ ਪੋਰਟ ਬਲੇਅਰ ਦੇ ਜਗਦੀਸ਼ ਮੁਖੀ, ਉਹਨਾਂ ਨੂੰ ਬਾਈ ਹੈਂਡ ਮੈਂ ਦੇ ਕੇ ਆਇਆ ਲੈਟਰ ਕਿ ਇਹ ਆਈਲੈਂਡਸ ਆ ਜਿਹੜੇ ਇਹਨਾਂ ਦੇ ਨਾਂ ਜਿਹੜੇ ਬਦਲ ਕੇ, ਬ੍ਰਿਟਿਸ਼ ਅਧਿਕਾਰੀਆਂ ਤੋਂ ਬਦਲ ਕੇ ਇਹਨਾਂ ਦੇ ਨਾਂ ਜਿਹੜੇ ਦੇਸ਼ ਭਗਤ ਜਿਨ੍ਹਾਂ ਨੂੰ ਫਾਂਸੀ ਹੋਈ ਜਾਂ ਜਿਹੜੇ ਉੱਥੇ ਕੈਦ ਸੀਗੇ ਬਹੁਤ ਵੱਡੇ ਕਵੀ ਬਾਬਾ ਸੋਹਣ ਸਿੰਘ ਭਕਨਾ, ਭਾਈ ਭਾਨ ਸਿੰਘ ਸਨੇਤ ਉਹਦੇ ਸ਼ਹੀਦ ਹੋ ਗਏ, ਅੱਲਾ ਰੱਖਾ ਰਾਮ ਰੱਖਾ ਅੱਲਾ ਦਿੱਤਾ। ਸੋ ਇਹ ਸਾਰੇ ਜਿਹੜੇ ਦੇਸ਼ ਭਗਤ ਆ, ਇਹਨਾਂ ਨੂੰ ਅਸੀਂ ਸਾਡੀ ਇਹ ਕੋਸ਼ਿਸ਼ ਆ ਕਿ ਇਹਨਾਂ ਦੇ ਨਾਂ 'ਤੇ ਉਹ ਆਈਲੈਂਡ ਜਿਹੜੇ ਆ ਜਿਨ੍ਹਾਂ ਨੇ ਬਲੀਦਾਨ ਦਿੱਤਾ, ਉਹ ਆਈਲੈਂਡ ਕਿਉਂਕਿ ਉਹਨਾਂ ਦੇ ਨਾਂ 'ਤੇ ਰੱਖਿਆ ਜਾਵੇ, ਕਿਉਂਕਿ ਇਹਨਾਂ ਨੇ ਕੋਲਕਾਤਾ ਕਰਤਾ, त्रिवेंद्रम बदलता, तिरुवनंतपुरम करता जी। हाँ जी, सो असी साडी कोशिश है कि ये आईलैंड्स जिहड़े आ उन्हां दे नां ते रखे जा, बजुर्गों के नां ते रखे जा। इहदे लई साडी जिहड़ी लड़ाई है असी जाके अड्ड अड्ड पार्टियां नूं, बीजेपी के प्रधान अमित शाह नूं, मोदी उन्हां दे गवर्नमेंट ते राष्ट्रपति दे उन्हां दे दफ्तरां जाके, कांग्रेस दे ਜਿਹੜਾ ਮੇਨ ਦਿੱਲੀ ਆਫਿਸ ਆ ਉਹਨਾਂ ਜਾ ਕੇ ਮੈਂ ਆਪ ਉਹਨਾਂ ਨੂੰ ਚਿੱਠੀ ਪੱਤਰ ਉਹਨਾਂ ਦੇ ਦਫ਼ਤਰਾਂ 'ਚ ਦੇ ਕੇ ਆਏ ਹਾਂ। ਸੋ ਸਾਡੀ ਇਹ ਲੜਾਈ ਜਿਹੜੀ ਆ, ਇਹ ਜੋ ਕੁਛ ਵੀ ਅਸੀਂ ਮਹਿਸੂਸ ਕਰਦੇ ਹਾਂ, ਪਤਾ ਨਹੀਂ ਉਹ ਮੈਂ ਸਮਝਦਾ ਇਹ ਬੜੀ ਇੱਕ ਇਨਸਾਫ ਲਈ ਲੜਾਈ ਹੈ ਅਤੇ ਅਸੀਂ ਇਹਨੂੰ ਜਦੋਜਹਿਦ ਜਾਰੀ ਰੱਖਾਂਗੇ ਤਾਂ ਜੋ ਗਦਰੀਆਂ ਦਾ ਜਿਹੜਾ ਸੁਪਨਾ ਸੀ ਇੱਕੋ ਜਿਹਾ ਸਮਾਜ ਹੋਵੇ, ਸੋ ਉਹ ਅਜੇ ਪੂਰਾ ਨਹੀਂ ਹੋਇਆ। ਔਰ ਉਹ ਜਿਹੜੀ ਆਵਾਜ਼ ਹੈ ਗਦਰੀਆਂ ਦੀ ਅਸੀਂ ਘਰ ਘਰ ਪਹੁੰਚਾਉਣ ਲਈ ਸਾਡੀ ਸੰਸਥਾ ਜਿਹੜੀ ਆ ਉਹ ਜਾਰੀ ਰੱਖੇਗੀ। ਅਤੇ ਮੈਂ ਲੋਕਾਂ ਦਾ ਧੰਨਵਾਦ ਇੱਥੇ ਹੀ ਨਹੀਂ, ਕਿਉਂਕਿ ਸਾਡੀ ਇਸ ਲੜਾਈ ਵਿੱਚ ਪੂਰੇ ਗਲੋਬ 'ਤੇ ਜਿੱਥੇ ਸਾਡਾ ਭਾਈਚਾਰਾ ਰਹਿੰਦਾ ਉਹਨਾਂ ਸਾਰਿਆਂ ਵੱਲੋਂ ਸਾਡੀ ਬਹੁਤ ਮਦਦ ਕੀਤੀ ਗਈ ਹੈ, ਹਿੰਦੁਸਤਾਨ ਵਿੱਚ ਵੀ ਅਤੇ ਕੈਨੇਡਾ ਭਰ ਵਿੱਚ, ਅਮਰੀਕਾ, ਸੋ ਜਿੱਥੇ ਇੱਥੇ ਵੀ ਸਾਡੇ ਲੋਕ ਰਹਿੰਦੇ ਆ, ਉਹਨਾਂ ਨੂੰ ਮੈਂ ਗਾਂਹ ਵੀ ਅਪੀਲ ਕਰਦਾ ਕਿ ਇਸੇ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਸਾਡੀ ਸਹਿਯੋਗ ਪਹਿਲਾਂ ਦਿੱਤਾ, ਅਸੀਂ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਇਹ ਸਹਿਯੋਗ ਦੀ ਸਾਨੂੰ ਆਸ ਹੈ। ਇਹਦੇ ਵਿੱਚ ਮੈਂ, ਕਿਉਂਕਿ ਮੇਰੀ ਧਰਮ ਪਤਨੀ ਜਿਹੜੀ 4 ਮਹੀਨੇ ਹੋਏ ਉਹਨਾਂ ਦਾ ਦੇਹਾਂਤ ਹੋ ਗਿਆ, ਉਹਨਾਂ ਦੀ ਡੈਥ ਹੋ ਗਈ, ਉਹਦਾ ਬਹੁਤ ਵੱਡਾ ਯੋਗਦਾਨ ਸੀ ਸੁਖਵਿੰਦਰ ਸੁੱਖੀ ਦਾ। ਸੋ ਮੈਂ ਉਹਨੂੰ ਸ਼ਰਧਾਂਜਲੀ ਭੇਟ ਕਰਦਾ ਔਰ ਉਹਦੇ ਵੱਲੋਂ 26 ਸਾਲ ਦੀ ਸਾਡੀ ਵਿਆਹੁਤਾ ਜ਼ਿੰਦਗੀ ਰਹੀ ਹੈ ਔਰ ਉਹਦੇ ਵਿੱਚ ਉਹਨੇ ਡਟ ਕੇ ਮੇਰਾ ਇਸ ਗੱਲ ਦਾ ਸਹਿਯੋਗ ਸਾਡੀ ਬੜੀ ਵਧੀਆ ਟੀਮ ਸੀ,
ਸਾਡੇ ਨੌਜਵਾਨ ਮੈਂਬਰਾਂ ਦੇ ਨਾਲ ਉਸ ਮੇਰੀ ਜਿਹੜੀ ਵਾਈਫ ਆ ਉਹਦਾ ਬਹੁਤ ਵੱਡਾ ਸਹਿਯੋਗ ਸੀ, ਔਰ ਸਾਡੀ ਆਰਗੇਨਾਈਜੇਸ਼ਨ ਦੇ ਡਾਇਰੈਕਟਰ ਵੀ ਸੀਗੇ, ਔਰ ਹਰ ਗੱਲ ਉਹਨਾਂ ਨੇ ਸਗੋਂ ਮੈਨੂੰ ਇਹ ਕਹਿੰਦੇ ਸੀ ਵੀ ਇਹ ਜਿਹੜਾ ਕੰਮ ਆ ਜੇ ਕਰਨਾ ਤਾਂ ਪਿੱਛੇ ਨਹੀਂ ਹਟਣਾ। ਸੋ ਮੈਂ ਉਹਨਾਂ ਦੇ ਤੁਰ ਜਾਣ ਤੋਂ ਬਾਅਦ ਵੀ ਮੇਰੇ ਖਿਆਲ 'ਚ ਮੇਰੇ ਲਈ ਸਭ ਤੋਂ ਵੱਡੀ ਉਹਨੂੰ ਸ਼ਰਧਾਂਜਲੀ ਇਹੀ ਹੋਊਗੀ ਕਿ ਮੈਂ ਜਿਹੜਾ ਸਾਡਾ ਸਾਂਝਾ ਮਿਸ਼ਨ ਸੀ ਉਹਨੂੰ ਮੈਂ ਅੱਗੇ ਤੋਰਾਂ ਤੇ ਮੈਂ ਉਹਦੇ ਲਈ ਕਰਦਾ ਰਹਾਂਗਾ ਕੰਮ। ਜੀ ਬੜੀ ਵਧੀਆ ਗੱਲ ਹੈ ਜੀ, ਤੇ ਥੈਂਕ ਯੂ ਸੋ ਮਚ, ਤੁਸੀਂ ਆਪਣੀ ਪੂਰੀ ਸਟੋਰੀ ਗਦਰ ਮੂਵਮੈਂਟ ਦੀ ਸਾਡੇ ਨਾਲ ਸ਼ੇਅਰ ਕੀਤੀ ਤੇ ਜੇ ਵੀ ਤੁਹਾਡਾ ਕਮਿਊਨਿਟੀ ਇਨਵੋਲਵਮੈਂਟ ਰਹੀ ਹੈ, ਤੇ ਥੈਂਕ ਯੂ ਸੋ ਮਚ ਫॉर ਬੀਇੰਗ ਅ ਪਾਰਟ ਆਫ ਦਿਸ ਪ੍ਰੋਜੈਕਟ। ਧੰਨਵਾਦ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਮੈਸੇਜ ਜਿਹੜਾ ਸਾਡੀ ਸੰਸਥਾ ਦਾ ਉਹ ਸਾਡੇ ਭਾਈਚਾਰੇ ਨਾਲ ਪਹੁੰਚਾ ਰਹੇ ਹੋ, ਉਹਦੇ ਲਈ ਬਹੁਤ ਬਹੁਤ ਮਿਹਰਬਾਨੀ ਮੇਰੇ ਵੱਲੋਂ, ਮੇਰੀ ਸਾਰੀ ਟੀਮ ਵੱਲੋਂ, ਸਮੁੱਚੀ ਜਿਹੜੀ ਸਾਡੀ ਪ੍ਰੋਫੈਸਰ ਮੋਹਨ ਸਿੰਘ ਗੋਇਲ ਫਾਊਂਡੇਸ਼ਨ ਹੈ ਤੇ ਸਾਰੇ ਭਾਈਚਾਰੇ ਵੱਲੋਂ ਇਹ ਤੁਸੀਂ ਵਧੀਆ ਕੰਮ ਕਰ ਰਹੇ ਹੋ। ਜੀ ਥੈਂਕ ਯੂ ਜੀ, ਥੈਂਕ ਯੂ ਸੋ ਮਚ।